नहीं खाने हैं, तो आ चप्पल मैं ले। बाबा जी मैं जो भी शहर आवा मेरे काम के आ होना ही होना, तो जिद तो अपना लोगो लगवाना सगा बई एक लोगो मैं उन्होंने कहा, मैं कराची बिरयानी खाधी। किदा फिर वेला पंजाबी तुम सारे वेलकम करते हैं। तो अज की वीडियो बहुत ही मज़ेदार होने वाली है, क्योंकि अज की वीडियो के करना आप जाना सुबह लेते रात, ठीक है, रात 10 बजे तकरीबन। तो मैं अज कटिंग शूटिंग करवाया, स्नैपचैट बनाई है, तुम स्टोरी शो कर दाँगा। कल जाना वा आप इस ब्लॉग के मोटरसाइकिल की ट्यूनिंग, तो मिलते हैं आप इंट्रो तो बाद। हाँ जी, की हाल है? ठीक हो? तो आप सुबह हो गई है, नमाज पढ़ी, बेबे ने उठाया नमाज पढ़ी, उस तो बाद आप निकले हैं इतने कब्रस्तान, उत जावे फातह खानी करनी है। उस तो बाद आप बहुत ही वी आई पी नाश्ता मिलना है साढ़े पिंड के नाल का एक पिंड है उतों, ठीक है, नान चने वो लैके नाश्ता करेंगे। उस तो बाद आप फिर साढ़ा इतों शहर जो तकरीबन 15-16 किलोमीटर है, ठीक है, तो आप शहर का सफर करा, शहर जाके फिर दसा की करना वा। आयो पहले तो लैके चलना नाश्ते चलो। तो गाय सुबह सुबह पिंड का भी व्यू नराला इन्ना सोहना हों, इन्ना सोहना हों, तुम मैं दिखाना कुछ, चेक करो व्यू, चेक करो, वाह क्या बात है। आप पहुँच गए होंडा शोरूम, पिछला नज़र आ रहा होगा, तो जल्दी पहुँच गए, हाले शोरूम ओपन हो रहा, ठीक है, जिंदे तो शोरूम ओपन होंगे वा ट्रेनिंग करवाने, करवा के उस तो बाद आप होर जगह पर भी काफ़ी जाना, ठीक है, तो बाइक शायद वॉश भी करवाइए, ठीक है। स्टिकिंग वाली दुकान तक गया सी, यूट्यूब वेला पंजाबी का लोगो बनाना, ठीक है, तो बाइक तो लगवाना वा, ठीक है, वो स्टिकिंग वगैरह करानी है, तो देखेंगे इस तो बाद करवावे, उस तो बाद कचहरी बाजार जावे, यूट्यूब के ब्लॉग्स बनाने वास्ते एक माइक चाहिए वा, शायद बोया लवा या कोई भी अच्छा माइक लवागा, ठीक है, तो क्योंकि तुहानू साउंड की क्वालिटी अच्छी मिले, ठीक है, होंडा शोरूम पहुँच गए, आप हूँ आ कम करवा लिए, उस तो बाद मिलते हैं। खर्चा करवाता एडा वा बिल फड़ाता अच मेरे, चलो कोई नहीं, खर्चे होंगे ही रेंगे, तो 3-3.5 हज़ार रुपया लग गया, तो हम चलते हैं अपने कल तो फ्री हो गए थे आप, उस बाद आए हैं एक ऐसी जगह पर तुम दिखाने, बड़ी पॉपुलर जगह वा फैसलाबाद की, ठीक है, जितने जाने के शो बड़े किए हैं, तो होर भी काफ़ी दुनिया आई इतने की, एक मशहूर शहर वा लस्सी, पिंड के बंदे हैं लस्सी पीनी सारा पास, मतलब लस्सी तो बगैर गुजारा नहीं, तो लस्सी बंगाली लस्सी पीने तो तुम दस दें, रिव्यू देते हैं अगर भी पीती काफ़ी, पर बहुत अच्छा टेस्ट है, तो देख सकते हो तुम बिल्डिंग शोर वगैरह आने होना, ठीक है, बंगाली लस्सी तो पहुँच गए, शोर आने होना तुम, क्योंकि माइक नहीं लाया हले, माइक ही लैन वास्ते आया सी, मैं शोक बनता तो बंगाली लस्सी पीने, हाँ जी बंगाली लस्सी, बंगाली लस्सी आ गई अपनी, घंटा घर के बाहर बैठे पी रहे हैं, इधर लस्सी तैयार हो रही सामने, लस्सी तो फर्क हो गया हूँ, ठीक है, इतों आ गए लेने माइक, नीचे बेसमेंट जाना पैना, ठीक है, माइक लेने बाइक स्टैंड लगाता, उस माइक लैके उस तो बाद
ਸਟਿਕਿੰਗ ਵਾਲੀ ਦੁਕਾਨ ਤੇ ਆਣਾ ਮਾਈਕ ਦਾ ਪਤਾ ਕਰਨਾ ਪੈਣਾ ਵਾ ਸ਼ੋਪਸ ਬੰਦ ਆ ਹਲੇ ਕਾਫੀ ਜ਼ਿਆਦਾ ਮੈਨੂੰ ਉੱਥੋਂ ਮਾਈਕ ਨਹੀਂ ਲੱਭਾ ਅਤੇ ਆਪਾਂ ਹੁਣ ਚੱਲਦੇ ਹਾਂ ਕਿਤੇ ਝਾਲ ਫੈਕਟਰੀ ਉੱਥੇ ਬਾਹਰੋਂ ਇੰਪੋਰਟ ਹੁੰਦਾ ਮਾਲ ਠੀਕ ਹੈ ਅਤੇ ਉੱਥੇ ਜਾ ਕੇ ਦੇਖਦੇ ਹਾਂ ਤਾਂ ਅੱਛਾ ਮਾਈਕ ਮਿਲਦਾ ਕਿ ਨਹੀਂ ਉਸ ਤੋਂ ਪਹਿਲਾਂ ਰੋਲਡੀ ਬੋਲਦੇ ਆਪਾਂ ਕੀ ਕਰਨਾ ਆਪਣੇ ਬਾਈਕ ਦੀ ਸਟੇਕਿੰਗ ਜਾਂ ਲੋਗੋ ਵਗੈਰਾ ਬਣਵਾਉਣਾ ਉਹ ਬਣਵਾ ਲੈਂਦੇ ਹਾਂ ਠੀਕ ਆ ਅੱਜ ਸਾਰਾ ਦਿਨ ਤੁਹਾਡੇ ਨਾਲ ਕੰਮ 'ਤੇ ਹੀ ਹਾਂ ਮੈਂ ਮਤਲਬ ਕੰਮ 'ਤੇ ਨਹੀਂ ਕੰਮ ਕਰ ਰਿਹਾ ਵਾਂ ਠੀਕ ਆ ਅਤੇ ਉਹ ਬਹੁਤਾ ਵੱਡਾ ਨਾ ਆਦਿਆ ਪਤਾ ਲੱਗ ਕੇ ਕੀਤਾ ਹੋਇਆ ਸੀ ਮੈਂ ਤਾਂ ਕੀਤਾ ਹੋਇਆ ਕਿ ਸ਼ੋਰ ਬਹੁਤ ਜ਼ਿਆਦਾ ਵਾ ਠੀਕ ਆ ਮਾਈਕ ਦੇਖ ਲੈਂਦੇ ਹਾਂ ਕਿਉਂਕਿ ਮਿਲਦਾ ਅੱਛਾ ਅਤੇ ਨਹੀਂ ਤਾਂ ਫਿਰ ਔਨਲਾਈਨ ਮੰਗਾਉਣਾ ਪਊਗਾ ਔਨਲਾਈਨ ਮੈਂ ਡਿਸਕ੍ਰਿਪਸ਼ਨ ਨੇ ਲਿਆ ਕਿ ਬਾਅਦ 'ਚੋਂ ਕੁਆਲਿਟੀ ਦਾ ਕੋਈ ਪਤਾ ਨਹੀਂ ਠੀਕ ਆ ਬਾਅਦ ਇੰਨੀ ਮਹਿੰਗੀ ਚੀਜ਼ ਹੁੰਦੀ ਆ ਦੇਖਣ ਨੂੰ ਐਡੀ ਵੀਆਈਪੀ ਦੇਖਣਾ ਲੱਗਦੀਆਂ ਲੇਕਿਨ ਲੋਕਲ ਹੀ ਚੀਜ਼ ਮਿਲ ਜਾਂਦੀ ਹੈ ਠੀਕ ਆ ਰਾਤ ਤੋਂ ਮੈਂ ਗਿੰਬਲ ਵਗੈਰਾ ਮੰਗਾਏ ਆ ਠੀਕ ਆ ਇੱਕ ਅੱਧੀ ਦਫ਼ਾ ਅੱਛਾ ਆਇਆ ਵਾ ਦੋ ਦਫ਼ਾ ਮੰਗਾਏ ਉਹ ਮਤਲਬ ਅਨਕੰਫਰਟੇਬਲ ਸੀਗੇ ਅਤੇ ਉਦਾ ਹੀ ਗਏ ਸਭ ਤੋਂ ਉਸ ਤੋਂ ਬਾਅਦ ਹੁਣ ਮਾਈਕ ਮੈਂ ਇਹ ਫੈਸਲਾ ਕੀਤਾ ਕਿ ਆਪ ਹੀ ਘੁੰਮਣਾ ਸਹੀ ਲਾਉਣਾ ਪੈਣਾ ਲੇਕਿਨ ਚੀਜ਼ ਅੱਛੀ ਮਿਲ ਜਾਏਗੀ ਉਮੀਦ ਕਰਦਾ ਅਤੇ ਹੁਣ ਚੱਲਦੇ ਹਾਂ ਬਾਈਕ ਨਾਲ ਸਟਿਕਿੰਗ ਕਰਵਾ ਲਈਏ ਬਾਬਾ ਜੀ ਮੈਂ ਜਦੋਂ ਵੀ ਸ਼ਹਿਰ ਆਵਾਂ ਮੇਰੇ ਕੰਮ ਦੇ ਵਿੱਚ ਆਹ ਹੋਣਾ ਹੀ ਹੋਣਾ ਮਤਲਬ ਮੋਟਰਸਾਈਕਲ ਪੈਂਚਰ ਹੋਣਾ ਹੀ ਹੋਣਾ ਅਤੇ ਇੱਥੇ ਅਸੀਂ ਪਹੁੰਚ ਗਏ ਸੀਗੇ ਆਪਣੀ ਸਟਿਕਰਾਂ ਵਾਲੀ ਦੁਕਾਨ 'ਤੇ ਮਤਲਬ ਉੱਥੇ ਜਾ ਕੇ ਸਟਿਕਿੰਗ ਦਾ ਉਹਨੂੰ ਮੈਂ ਲੋਗੋ ਸ਼ੋਗੋ ਆਪਣਾ ਦਿੱਤਾ ਮੈਂ ਕਿਹਾ ਬਾਈ ਤਿਆਰ ਕਰ ਅਤੇ ਉਦੋਂ ਲਾਈਟ ਖਿਲਾ ਲਈ ਸੀ ਆਪਾਂ ਅਤੇ ਜਿਹਦੇ ਉੱਤੇ ਆਪਾਂ ਹੁਣ ਲੋਗੋ ਲਗਵਾਉਣਾ ਸੀਗਾ ਬਾਈ ਇੱਕ ਲੋਗੋ ਮੈਂ ਉਹਨੂੰ ਕਿਹਾ ਸੀਗਾ ਮੇਰੀ ਹੈੱਡਲਾਈਟ 'ਤੇ ਲਗਾ ਦੇ ਅਤੇ ਇੱਕ ਮੈਨੂੰ ਵੈਸੇ ਹੀ ਕੱਢ ਕੇ ਦੇ ਮੈਂ ਘਰ ਜਾ ਕੰਪਿਊਟਰ 'ਤੇ ਆਪਣੇ ਲਾਉਣਾ ਠੀਕ ਆ ਅਤੇ ਆਹ ਲੋਗੋ ਸਾਡਾ ਫਾਈਨਲ ਤਿਆਰ ਹੋ ਗਿਆ ਸੀ ਬਾਅਦ 'ਚ ਮੈਨੂੰ ਆਹ ਲਾਈਟ ਬਹੁਤ ਭੈੜੀ ਲੱਗਦੀ ਪਈ ਸੀ ਮੈਨੂੰ ਬਹੁਤ ਭੈੜੀ ਲੱਗਦੀ ਪਈ ਸੀ ਮੈਂ ਕਿਹਾ ਚਲੋ ਇਹਨੂੰ ਲਹਾ ਦਈਏ ਅਤੇ ਲਹਾ ਕੇ ਨੰਬਰ ਪਲੇਟ ਦੇਖ ਲੈਣਾ ਥੋੜ੍ਹਾ ਕਿ ਮੈਂ ਹੋਰ ਬਲੈਕ ਸਟਿੱਕ ਲਗਵਾਇਆ ਉਹਦੇ ਤੋਂ ਬਾਅਦ ਅਤੇ ਇੱਥੇ ਮੈਂ ਵੋਇਸ ਓਵਰ ਦੇ ਰਿਹਾ ਬੋਲਣ ਨਹੀਂ ਰਿਹਾ ਵਿੱਚ ਠੀਕ ਆ ਵੋਇਸ ਓਵਰ ਦੇ ਰਿਹਾ ਅਗਰ ਇੱਥੇ ਵੀ ਉਹੀ ਹੋਇਆ ਕਿ ਮੈਂ ਨੈਕਸਟ ਸਿਟੀ ਪਹੁੰਚਿਆ ਅਤੇ ਮੈਨੂੰ ਉੱਥੋਂ ਮਾਈਕ ਨਹੀਂ ਮਿਲਿਆ ਜੋ ਕਚਹਿਰੀ ਬਾਜ਼ਾਰ ਹੋਇਆ ਸੀ ਮਤਲਬ ਮੈਨੂੰ ਮੇਰੇ ਜਿਹੜੇ ਲੈਵਲ ਦੇ ਹਿਸਾਬ ਨਾਲ ਮਾਈਕ ਨਹੀਂ ਮਿਲਿਆ ਉਸ ਤੋਂ ਬਾਅਦ ਮੈਂ ਗਿਆ ਆਪਣਾ ਚੇਜ਼ ਅਪ ਉੱਥੋਂ ਜਾ ਕੇ ਮੈਂ ਇੱਕ ਲੈਣਾ ਸੀ ਸ਼ੂਜ਼ ਮਤਲਬ ਰਫ ਚੱਪਲ ਲੈਣੀ ਸੀਗੀ ਠੀਕ ਆ ਉਹ ਮੈਂ ਲਈ ਜਾ ਕੇ ਅਤੇ ਉਸ ਤੋਂ ਬਾਅਦ ਜ਼ਾਹਰੀ ਗੱਲ ਸੁਬਾਹ ਦਾ ਖੱਜਲ ਖਵਾਦ ਤੋਂ ਬਾਅਦ ਭੁੱਖ ਤਾਂ ਬੰਦੇ ਨੂੰ ਲੱਗ ਹੀ ਜਾਂਦੀ ਆ ਠੀਕ ਆ ਮੈਂ ਮਾਲ 'ਚ ਇਹ ਫੈਸਲਾ ਕੀਤਾ ਕਿ ਜਾ ਕੇ ਕੋਈ ਅੱਛੀ ਬਿਰਿਆਨੀ ਖਾਂਦੇ ਹਾਂ ਅਤੇ ਆਹ ਚੱਪਲ ਮੈਂ ਲਈ ਸੀਗੀ ਠੀਕ ਆ ਤੁਹਾਨੂੰ ਦਿਖਾ ਰਿਹਾ ਵਾਂ ਅਤੇ ਉਸ ਤੋਂ ਬਾਅਦ ਬਿੱਲ ਮੇਰੇ ਹੱਥ 'ਚ ਜ਼ਾਹਰੀ ਗੱਲ ਆ ਕੋਈ ਵੀ ਚੀਜ਼ ਲਓ ਅਤੇ ਐਡਾ ਲੰਮਾ ਬਿੱਲ ਸਾਡੇ ਹੱਥ 'ਚ ਆ ਹੀ ਜਾਂਦਾ ਵਾ ਉਸ ਤੋਂ ਬਾਅਦ ਮੈਂ ਕਰਾਚੀ ਬਿਰਿਆਨੀ ਖਾਧੀ ਮੈਂ ਇਹਨਾਂ ਕੋਲ ਕਾਫੀ ਦੇਰ ਬਾਅਦ ਖਾਣ ਲੱਗਾ ਬਿਰਿਆਨੀ ਟੇਸਟ ਬਹੁਤ ਹੀ ਅੱਛਾ ਸੀਗਾ ਮੈਂ ਅੱਗੇ ਵੀ ਖਾਂਦਾ ਰਿਹਾ ਠੀਕ ਆ ਅਤੇ ਬਿਰਿਆਨੀ ਕਸਮ ਨਾਲ ਹੈਦਰਾਬਾਦੀ ਹੀ ਸੀ ਮਤਲਬ ਟੇਸਟ ਜਾਂ ਉਹਦਾ ਕਲਰ ਜਾਂ ਲੁੱਕ ਵਾਈਜ਼ ਬਹੁਤ ਅੱਛੀ ਸੀ ਅਤੇ ਦੋਸਤੋ ਕਿੱਦਾਂ ਲੱਗਾ ਮੇਰਾ ਵਲੋਗ ਆ ਕੇ ਵਲੋਗ ਐਂਡ ਕਰਦਾ ਕਿਉਂਕਿ ਮੇਰੇ ਕੋਲ ਹੁਣ ਟਾਈਮ ਖਤਮ ਹੋ ਗਿਆ ਸੀਗਾ ਮੈਂ ਅੱਜ ਜੋ ਕੀਤਾ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਉਹ ਉਮੀਦ ਕਰਦਾ ਤੁਹਾਨੂੰ ਪਸੰਦ ਆਊਗਾ ਅਤੇ ਚੀਜ਼ ਆ ਤੋਂ ਮੈਂ ਆਪ ਚੱਪਲ ਲੈਣੀ ਸੀ ਉਹ ਵੀ ਲੈ ਆਇਆ ਠੀਕ ਆ ਅਤੇ ਮਾਈਕ ਮੈਨੂੰ ਨਹੀਂ ਮਿਲਿਆ ਅਤੇ ਤੁਹਾਨੂੰ ਕੁਛ ਵੀਡੀਓ ਜਿਹੜੀਆਂ ਇਸ ਤਰ੍ਹਾਂ ਹੀ ਜਿਹੜਾ ਸ਼ੋਰ ਮਿਲਦਾ ਪਿਆ ਇਸ ਤਰ੍ਹਾਂ ਹੀ ਦੇਖਣੀਆਂ ਪੈਣੀਆਂ ਅਤੇ ਅਗਰ ਤੁਹਾਨੂੰ ਵੀਡੀਓ ਅੱਛੀ ਲੱਗੀ ਹੈ ਤਾਂ ਲਾਈਕ ਸ਼ੇਅਰ ਐਂਡ ਸਬਸਕ੍ਰਾਈਬ ਲਾਜ਼ਮੀ ਕਰਨਾ ਠੀਕ ਆ ਕਿਉਂਕਿ ਨਵੀਂ ਤੋਂ ਨਵੀਂ ਜਦੋਂ ਵੀ ਮੈਂ ਵੀਡੀਓ ਅਪਲੋਡ ਕਰਾਂਗਾ ਤੁਹਾਡੇ ਕੋਲ ਜਲਦੀ ਨੋਟੀਫਿਕੇਸ਼ਨ ਆ ਜਾਏਗਾ ਤਾਂ ਕਿ ਆਪਣਾ ਨੈਕਸਟ ਵੀਡੀਓ ਦੇ ਵਿੱਚ ਅੱਲਾ ਹਾਫਿਜ਼ ਆਪਣਾ ਖਿਆਲ